मेरा सतगुर नानक चैनल विच आप जी का स्वागत है। जिहड़े नवे आए ने कृपा करके चैनल नू सबसक्राइब कर लियो। जिहड़े पुराने है उन्हां नू तां पता ही है कि किवें वीडियो नू शेयर करना है। लाइक कमेंट भी वह बिना कहे करते ने, असी उन्हां दे आभारी हाँ। सो प्यारिओ, अज की जिहड़ी वीडियो है गुरु नानक सच्चे पातशाह दे उपर भरोसा, जिन्हां नूं हुंदा है मेरे सतगुरु नानक उन्हां दी कदी पिट्ठ नहीं लगण दिंदे, ओह किद्दां इतिहास विचों आपां झात मारनी है। भाई मरदाने नूं आपां सारे जाणदे हां, ते ओह जिहड़ी गल है मैं शुरू करन तों पहलां मैं चाहुंदा कि आपां हाजरी लवाईए, आखो जी वाहिगुरू जी का खालसा वाहिगुरू जी की फतेह। कहिंदे गुरु नानक सच्चे पातशाह कोल भाई मरदाने नूं रहिंदे बड़ा लम्मा समा हो गया सी। तकरीबन इतिहासकारां ने किसे ने 16 ते किसे ने 18 किसे ने 17 दा तकाजा ला के जिक्र कीता है। सो प्यारिओ, कहिंदे तलवंडियों दो सिख आउंदे ने ते आण के भाई मरदाने नूं सुनेहा लाउंदे ने। कहिंदे भाई मरदाने आ, तेरी बच्ची दा जिहड़ा है असी वर वेख्या है, तेरे घरदिआं ने सुनेहा दित्ता है कि तू जल्द तो जल्द घर पहुंच जा, ताकि तेरी धी बच्ची का जिहड़ा आनंद कारज है वह जल्दी तो जल्दी हो जाए, सगाई देख के आपां सगाई कर लईए। ते गुरु नानक सच्चे पातशाह तो आग्या लैंदे भाई मरदाना। कहिंदा सतगुरु, जे तुहाडी आग्या होवे ते मैं घर जा आवां। मेरे सतगुरु नानक कहिंदे हाँ भाई, जाना क्यों नहीं, जाना है, बिल्कुल जाना है, तेरा घरे जाना बनता है। आखिर घर गृहस्थी नूं चलाउणा ते घर गृहस्थी नूं जाके वेखणा इह अपना पहल दा धर्म है। अखीर अपने बच्चियां दा विआह शादियां करनियां इहो ते गृहस्थ धर्म है, इह निभाउणा जरूरी है, तूं जाणा जरूर है। हुण गुरु साहब दी आग्या पा के भाई मरदाना घरे चला गया। घरदिआं नाल जाके भैणां नाल अपने भाईआं नाल सलाह कीती, अपनी बच्ची लई वर टोलिया ते सगाई पक्की कर दित्ती। कहिंदे ने 20 दिनां बाद भाई मरदाना वापस गुरु नानक साहब कोले आउंदा है ते गुरु नानक साहब नूं आके नमस्कार करदा है। मेरे सतगुरु गुरु नानक साहब पुछदे ने, कहिंदे भाई मरदाने आ की होया, बड़ा उदास लगदा है, सारी गल दस की होया है। कहिंदा सतगुरु, तुहाडी मौज है, तुहाडी कृपा नाल मैं 17 साल तो तुहाडे कोल रहा वां ते बच्ची दा रिश्ता तय कर दिता है, तुहाडी कृपा नाल कारज संपन्न होया है। मेरे सतगुरु जी, बच्ची वाले 7-8 महीनों दे विच ही मेरी लड़की दा आनंद कारज मंगदे ने, विआह मंगदे हन। सतगुरु, मैं ते कौड़ी भी कमाई नहीं है। मेरे सतगुरु, मैं ते बड़े लंबे समय तो आप जी की सेवा विच ही लग्या हाँ, कृपा करो हुण तुसी ही कारज नूं नेपरे चाढ़ना है, मेरे विच इन्नी समर्था नहीं है। कहिंदा सतगुरु, मेरे भाई मिलके सारे रिश्तेदार सज्जन बेली मिलके धी का विआह कर देंगे, पर मैं ते पिता हाँ। मेरे सतगुरु, मेरा भी ते कुछ हक बनता है कि मैं अपनी धी नूं कुछ दवा। सतगुरु कहिंदे कोई गल नहीं, फिक्र ना कर, तेरी धी का जिहड़ा विआह है वह राजे महाराजिया की धीआं वांगू विआह आपां करना है। जिस तरह उन्हां दे विआह हुंदे ने, आनंद कारज हुंदे ने, उदां ही तेरी धी का आनंद कारज आपां करांगे। अखीर वह साडी भी धी है। मलसियां दे चौधरी उसनूं बुलाया गया, जिसका नाम भाई भगीरथ करके आउंदा है। उसनूं आण के बुला के मेरे सतगुरां ने 100 मोहरां दी भरी हुई थैली उहदे हाथ विच सौंप दित्ती। कहिंदे भाई भगीरथ जी, जाओ भाई मरदाने नूं नाल लै जाओ। अखीर कहिंदे जो इहदी धी दे बच्ची दे समान नूं आपां नूं चाहीदा है, जाओ कहिंदे उस समान की खरीददारी करके लेके आओ। हुण भाई भगीरथ जिहड़ा सी ਉਹ ਮਲਸੀਆਂ ਦਾ ਚੌਧਰੀ ਸੀ, ਉਹਨੂੰ ਪਤਾ ਸੀ ਸਾਰੀ ਗੱਲਬਾਤ ਦਾ, ਤੋਲ ਮੋਲ ਕਰਨ ਦਾ ਉਹਨੂੰ ਪੂਰਾ ਗਿਆਨ ਸੀ। ਕਹਿੰਦੇ ਇੱਕ ਗੱਲ ਹੋਰ, ਜਿੱਥੇ ਵੀ ਸਮਾਨ ਖਰੀਦੋਗੇ ਉੱਥੋਂ ਸਮਾਨ ਖਰੀਦਣਾ ਹੈ। ਕਹਿੰਦੇ ਜੋ ਵੱਡੇ ਵੱਡੇ ਬੰਦੇ ਜਿੱਥੋਂ ਸਮਾਨ ਖਰੀਦਦੇ ਨੇ, ਜਿੱਥੋਂ ਰਾਜੇ ਮਹਾਰਾਜਿਆਂ ਦੇ ਬੱਚਿਆਂ ਦੇ ਵਿਆਹ ਲਈ ਸਮਾਨ ਖਰੀਦਿਆ ਜਾਂਦਾ ਹੈ, ਉੱਥੋਂ ਖਰੀਦਣਾ ਹੈ। ਦੂਸਰੀ ਸ਼ਰਤ ਇਹ ਵੇ ਕਿ ਉੱਥੇ ਤੋਲ ਮੋਲ ਘੱਟ ਨਹੀਂ ਕਰਨਾ, ਜਿੰਨੇ ਕੋਈ ਮੂੰਹ ਮੰਗੇ ਪੈਸੇ ਮੰਗੇ ਉਹਨੂੰ ਦੇ ਦੇਣੇ ਨੇ ਅਤੇ ਫਿਰ ਸਮਾਨ ਖਰੀਦਣਾ ਹੈ। ਕਹਿੰਦਾ ਭਾਈ ਭਗੀਰਥ ਸਤ ਬਚਨ ਕਹਿ ਕੇ, ਭਾਈ ਮਰਦਾਨਾ
मेरे सतगुरु सच्चे पातशाह नूं नमस्कार करके चले गए। हुण लाहौर दे विच सब तो वड्डे सेठ मनसुख कोले जांदे ने। लाहौर दा मन्निया परमन्निया ओ सेठ सी, कहिंदे ने सारा समान दाज वरी दा उत्थों खरीद लिया गया, मूह मंगे पैसे दिते गए। अखीर हुण बच्ची दे चूड़े दी गल चल पई। कहिंदा हाथी दे दंद दा चूड़ा खरीदना है, क्योंकि गुरु नानक सच्चे पातशाह ने कह के तोरिया सी कि मन पसंद दीयां चीज़ां लैणियां ने, जो राजे महाराजे दी धी बच्चियां सुहाग दा जोड़ा पहन दीयां हन ओ जोड़ा जरूर खरीदना है। हुण सुहाग दे जोड़े ते गल आ गई। चूड़ा खरीदना सी हाथी दे दंद दा बनिया, पर सेठ मनसुख कहिंदा जी इस वेले तैयार नहीं, इको ही तैयार है, वह किसी सेठ बच्ची दे बच्ची का विआह है उन्होंने देना है। कहिंदा इको ही तैयार है, जे तुहाडा तैयार करना है उन्होंने टाइम लगेगा। तो भाई भगीरथ कहिंदा कहिंदा भाई जे उन्होंने टाइम लगना है, कहिंदा तू सानू यह दे दे भी तू उन्होंने होर तैयार करके दे दे, बोल पैसे किन्ने लेंगा। सेठ मनसुख दे मन में आया क्यों ना मैं पूरा दुगना दाम मंग लवा। ਉਹਦੇ ਮਨ ਵਿੱਚ ਲਾਲਚ ਆਇਆ, ਉਹਨੇ ਜਿੰਨਾ ਉਹ ਸੁਹਾਗ ਦੇ ਚੂੜੇ ਦਾ ਰੇਟ ਸੀ ਉਹ ਤੋਂ ਕਿਤੇ ਦੁੱਗਣੇ ਕਰਕੇ ਪੈਸੇ ਮੰਗ ਲਏ। ਤੇ ਭਾਈ ਭਗੀਰਥ ਨੇ ਚੌਧਰੀ ਨੇ ਪਰਵਾਹ ਨਹੀਂ ਕੀਤੀ, ਜਿੰਨੇ ਮੰਗੇ ਉਹਦੇ ਅੱਗੇ ਧਰ ਦਿੱਤੇ। ਕਹਿੰਦੇ ਆ ਚੱਕ, ਤੋਲ ਮੋਲ ਘੱਟ ਨਹੀਂ ਕਰਨਾ ਹੈ। ਕਹਿੰਦੇ ਲੈ ਕੇ ਸਮਾਨ ਜਦੋਂ ਵਾਪਸ ਉਸ ਸੇਠ ਦੀ ਦੁਕਾਨ ਵਿੱਚੋਂ ਨਿਕਲੇ ਤੇ ਸੇਠ ਮਨਸੁਖ ਵਾਪਸ ਹਾਕ ਮਾਰਦਾ ਭੱਜਿਆ ਆਇਆ। ਕਹਿੰਦਾ ਚੌਧਰੀ ਜੀ, ਮੇਰੇ ਮਨ ਵਿੱਚ ਲਾਲਚ ਆ ਗਿਆ, ਜਿੰਨੇ ਦਾ ਇਹ ਸੁਹਾਗ ਦਾ ਚੂੜਾ ਸੀ ਮੈਂ ਤੁਹਾਡੇ ਤੋਂ ਵੱਧ ਮੰਗ ਲਏ, ਪਰ ਤੁਸੀਂ ਕੋਈ ਤੋਲ ਮੋਲ ਹੀ ਨਹੀਂ ਕੀਤਾ। ਉਹ ਕਹਿੰਦੇ ਮੇਰੇ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਆਖਿਆ ਹੈ ਕਿ ਤੋਲ ਮੋਲ ਘੱਟ ਨਹੀਂ ਕਰਨਾ। ਕਹਿੰਦਾ ਮਨਸੁਖ ਕਹਿੰਦਾ ਇਹ ਤੇ ਦੱਸੋ ਕਿ ਗੁਰੂ ਨਾਨਕ ਸਾਹਿਬ ਕੌਣ ਨੇ, ਕੋਈ ਰਾਜੇ ਮਹਾਰਾਜੇ ਨੇ? ਉਹ ਕਹਿੰਦੇ ਨਹੀਂ। ਕਹਿੰਦੇ ਤੁਸੀਂ ਚੂੜਾ ਕਿਹਦੇ ਵਾਸਤੇ ਖਰੀਦਿਆ? ਅਖੀਰ ਕਿਸੇ ਰਾਜੇ ਮਹਾਰਾਜੇ ਦੀ ਬੇਟੀ ਦਾ ਆਨੰਦ ਕਾਰਜ ਹੈ? ਉਹ ਕਹਿੰਦੇ ਨਹੀਂ, ਇਹ ਤੇ ਮੇਰੇ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਵਚਨ ਸੀ ਕਿ ਤੋਲ ਮੋਲ ਘੱਟ ਨਹੀਂ ਕਰਨਾ, ਆ ਭਾਈ ਮਰਦਾਨੇ ਦੀ ਬੱਚੀ ਦਾ ਆਨੰਦ ਕਾਰਜ ਹੈ, ਇਹਦੇ ਲਈ ਅਸਾਂ ਇਹ ਸਾਰਾ ਸਮਾਨ ਖਰੀਦਿਆ ਹੈ। ਹੁਣ ਵਾਹ ਕਮਾਲ ਦੀ ਗੱਲ ਦੇਖੋ, ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਦੂਰ ਅੰਦੇਸੀ ਦ੍ਰਿਸ਼ਟੀ ਨੂੰ ਤੱਕੋ ਕਿ ਮੇਰੇ ਸਤਿਗੁਰੂ ਨੇ ਭਾਈ ਮਰਦਾਨੇ ਦੀ ਕਿੱਡੀ ਵੱਡੀ ਲਾਜ ਰੱਖੀ। ਕੌਣ ਕਹਿੰਦਾ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਕਿਸੇ ਨੂੰ ਕੁਝ ਨਹੀਂ ਬਖਸ਼ਦੇ? ਹੁਣ ਭਾਈ ਮਰਦਾਨੇ ਦੇ ਮਨ ਦੀ ਦਸ਼ਾ ਨੂੰ ਜਾਣੋ। ਅਖੀਰ ਮਨਸੁਖ ਬੜਾ ਵੈਰਾਗੀ ਹੋਇਆ, ਕਹਿੰਦਾ ਮੈਂ ਹੁਣ ਇੱਥੇ ਨਹੀਂ ਰਹਿਣਾ, ਚੌਧਰੀ ਜੀ ਮੈਨੂੰ ਵੀ ਲੈ ਚੱਲੋ, ਮੈਂ ਉਸ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨੇ ਚਾਹੁੰਦਾ ਹਾਂ। ਇਤਿਹਾਸ ਵਿੱਚ ਜ਼ਿਕਰ ਮਿਲਦਾ, ਕਹਿੰਦੇ ਸੇਠ ਆਪਣਾ ਕਾਰੋਬਾਰ ਆਪਣੇ ਬੱਚਿਆਂ ਨੂੰ ਸੰਭਾ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨ ਲਈ ਭਾਈ ਮਰਦਾਨੇ ਅਤੇ ਭਾਈ ਭਗੀਰਥ ਨਾਲ ਹੀ ਆ ਗਿਆ। ਆ ਕੇ ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਨਮਸਕਾਰ ਕੀਤੀ ਅਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ ਸੇਠ ਮਨਸੁਖ, ਨਾਮ ਦਾ ਹੀ ਮਨਸੁਖ ਹੈ, ਜਾਂ ਕਦੇ ਸੱਚੀ ਮੁੱਚੀ ਪਰਮਾਤਮਾ ਦੇ ਨਾਮ ਦਾ ਸੁੱਖ ਵੀ ਆਪਣੇ ਹਿਰਦੇ ਰੂਪ ਘਰ ਵਿੱਚ ਮਾਣਿਆ ਹੈ? ਸੇਠ ਮਨਸੁਖ ਵੈਰਾਗੀ ਹੋ ਕੇ ਗੁਰੂ ਨਾਨਕ ਦੇ ਚਰਨਾਂ 'ਤੇ ਟਹਿ ਪਿਆ। ਸਤਿਗੁਰੂ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਕੇ ਨਿਹਾਲ ਹੋ ਗਿਆ। ਇੱਧਰੋਂ ਭਗੀਰਥ ਜਿਹੜਾ ਚੌਧਰੀ ਸੀ, ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਕਹਿੰਦਾ ਸਤਿਗੁਰੂ ਆ 100 ਮੋਹਰਾਂ ਉਸ ਵਿੱਚੋਂ ਬਚੀਆਂ ਨੇ, ਬੱਚੀ ਧੀ ਦਾ ਸਮਾਨ ਸਾਰਾ ਪੂਰਾ ਹੋ ਚੁੱਕਿਆ ਹੈ ਅਤੇ ਆਪ ਜੀ ਇਹਨਾਂ ਨੂੰ ਸੰਭਾਲ ਲਓ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ ਨਹੀਂ, ਇਹਨਾਂ ਨੂੰ ਸੰਭਾਲਣਾ ਨਹੀਂ ਹੈ, ਇਹ ਵੀ ਉਸ ਦਾਜ ਦੇ ਸਮਾਨ 'ਤੇ ਹੀ ਲਾ ਦਿਓ, ਇਹਦੇ ਵਿੱਚੋਂ ਕੋਈ ਵੀ ਪੈਸਾ ਬਚਣਾ ਨਹੀਂ ਚਾਹੀਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਨੇ ਬੜੀ ਮਿਹਰਾਂ ਕੀਤੀਆਂ। ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਅਖੀਰ ਕਹਿੰਦੇ ਵਿਆਹ ਦਾ ਉਹ ਮਿਥਿਆ ਹੋਇਆ ਦਿਨ ਆਇਆ, ਸਤਿਗੁਰੂ ਆਪ ਵੀ ਕਰਤਾਰਪੁਰੋਂ ਚੱਲ ਕੇ ਤਲਵੰਡੀ ਵਿਖੇ ਪਹੁੰਚੇ, ਜਿੱਥੇ ਭਾਈ ਮਰਦਾਨੇ ਦਾ ਘਰ ਸੀ। ਕਹਿੰਦੇ ਵਿਆਹ ਦੇ ਵਿੱਚ ਸਤਿਗੁਰੂ ਸੱਚੇ ਮਲਸੀਆਂ ਦਾ ਚੌਧਰੀ ਭਾਈ ਭਗੀਰਥ ਸ਼ਾਮਲ ਸੀ ਅਤੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਵੀ ਪਹੁੰਚੇ ਅਤੇ ਰਾਏ ਬੁਲਾਰ ਵੀ ਆਇਆ ਅਤੇ ਹੋਰ ਜਿੰਨੇ ਵੀ ਸਤਿਗੁਰੂ ਦੇ ਪ੍ਰਸ਼ੰਸਕ ਸਨ ਉਸ ਵਿਆਹ ਵਿੱਚ ਆ ਕੇ ਸ਼ਾਮਲ ਹੋਏ। ਕਹਿੰਦੇ ਜਦੋਂ ਹਾਥੀ ਘੋੜੇ ਭਾਈ ਮਰਦਾਨੇ ਦੀ ਲੜਕੀ ਨੂੰ ਵਿਆਹ ਵਿੱਚ ਦਿੱਤੇ ਗਏ ਤੇ ਤਲਵੰਡੀ ਦੇ ਲੋਕ ਖੜ ਖੜ ਕੇ ਪੁੱਛਣ ਲੱਗੇ, ਕਹਿੰਦੇ ਦੱਸੋ ਭਾਈ ਕਿਸੇ ਰਾਜੇ ਮਹਾਰਾਜੇ ਦੀ ਬੱਚੀ ਦਾ ਆਨੰਦ ਕਾਰਜ ਹੈ? ਤੇ ਭਾਈ ਮਰਦਾਨਾ
ਬੜੇ ਵੈਰਾਗ ਵਿੱਚ ਹੋ ਕੇ ਅੱਖਾਂ ਵਿੱਚੋਂ ਅਥਰੂ ਵਹਾ ਕੇ ਰੋਣ ਲੱਗ ਪਿਆ। ਕਹਿੰਦਾ ਨਹੀਂ, ਇਹ ਤੇ ਮੇਰੇ ਗਰੀਬੜੇ ਦੀ ਬੱਚੀ ਦਾ ਆਨੰਦ ਕਾਰਜ ਹੋਇਆ, ਮੇਰੇ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਹੈ। ਕਹਿੰਦਾ ਕੌਣ ਕਹਿੰਦਾ ਗੁਰੂ ਨਾਨਕ ਸੱਚੇ ਪਾਤਸ਼ਾਹ ਨਾਲ ਰਹਿਣ ਦਾ ਘਾਟਾ ਹੈ? ਕਹਿੰਦਾ ਮੇਰੇ ਗੁਰੂ ਤੇ ਸ਼ਹਿਨਸ਼ਾਹ ਦੇ ਵੀ ਸ਼ਹਿਨਸ਼ਾਹ ਹਨ, ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਤੇ ਬੜੀਆਂ ਵੱਡੀਆਂ ਵਡਿਆਈਆਂ ਬਖਸ਼ਣ ਵਾਲੇ ਹਨ। ਹੁਣ ਇੱਕ ਗੱਲ ਦਾ ਇੱਥੇ ਧਿਆਨ ਰੱਖਿਓ ਸਾਧ ਸੰਗਤ, ਮਲਸੀਆਂ ਦਾ ਚੌਧਰੀ ਭਾਈ ਭਗੀਰਥ ਉੱਥੇ ਹਾਜ਼ਰ ਰਿਹਾ, ਸੁਲਤਾਨਪੁਰ ਲੋਧੀ ਦਾ ਨਵਾਬ ਦੌਲਤ ਖਾਂ ਉੱਥੇ ਹਾਜ਼ਰ ਰਿਹਾ, ਇੱਧਰੋਂ ਰਾਏ ਬੁਲਾਰ ਤਲਵੰਡੀ ਦਾ ਨਵਾਬ ਵੀ ਉੱਥੇ ਹਾਜ਼ਰ ਰਿਹਾ, ਅਤੇ ਦੀਨ ਦੁਨੀਆਂ ਦੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਆਪ ਉਸ ਵਿਆਹ ਵਿੱਚ ਸ਼ਮੂਲੀਅਤ ਕਰਦੇ ਰਹੇ। ਭਾਵ ਕਿ ਜਦੋਂ ਗੁਰੂ ਸਾਹਿਬ ਨੇ ਇੰਨਾ ਭਰੋਸਾ ਭਾਈ ਮਰਦਾਨੇ ਨੂੰ ਦਿੱਤਾ ਸੀ, ਅਤੇ ਉਹ ਭਰੋਸੇ ਤੋਂ ਕਿਤੇ ਵੱਧ ਕੇ ਉੱਥੇ ਉਹ ਸਾਰੇ ਕਾਰਜ ਹੋਏ। ਮਰਦਾਨੇ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ ਅਤੇ ਮਰਦਾਨਾ ਕਹਿੰਦਾ ਹੈ, ਕਹਿੰਦਾ ਕੌਣ ਕਹਿੰਦਾ ਗੁਰੂ ਨਾਨਕ ਦੇ ਨਾਲ ਰਹਿਣ ਦਾ ਘਾਟਾ ਹੈ, ਪਰ ਮੈਨੂੰ ਮੇਰੇ ਗੁਰੂ ਨਾਨਕ ਨੇ ਸਭ ਕੁਝ ਬਖਸ਼ਿਆ ਹੈ, ਮੈਨੂੰ ਮੇਰੇ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਸਭ ਕੁਝ ਦਿੱਤਾ ਹੈ। ਮੇਰੇ ਕਹਿਣ ਤੋਂ ਭਾਵ ਕਿ ਸਾਧ ਸੰਗਤ, ਜਿਹੜਾ ਕੋਈ ਗੁਰੂ 'ਤੇ ਭਰੋਸਾ ਕਰੇ, ਮੇਰੇ ਸਤਿਗੁਰੂ ਉਹਦੀ ਪਿੱਠ ਨਹੀਂ ਲੱਗਣ ਦਿੰਦੇ, ਮੇਰੇ ਸਤਿਗੁਰੂ ਉਹਦੀ ਵਾਹ ਵਾਹ ਕਰਵਾ ਦਿੰਦੇ ਨੇ, ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਉਹਨੂੰ ਹਰ ਇੱਕ ਥਾਂ 'ਤੇ ਮਾਣ ਸਤਿਕਾਰ ਦਵਾ ਸਕਦੇ ਨੇ, ਜੇਕਰ ਬੰਦਾ ਪੂਰਨ ਰੂਪ ਵਿੱਚ ਗੁਰੂ ਨਾਲ ਜੁੜ ਜਾਏ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਮੇਰਾ ਸਤਿਗੁਰੂ ਨਾਨਕ ਚੈਨਲ ਸਬਸਕ੍ਰਾਈਬ ਕਰ ਲੈਣਾ, ਲਾਈਕ ਕਮੈਂਟ ਵੀ ਕਰਕੇ ਦੱਸਣਾ, ਔਰ ਜਿੰਨੀ ਕੁ ਭਰਪੂਰ ਜਾਣਕਾਰੀ ਤੁਹਾਡੇ ਕੋਲ ਹੈ ਉਹ ਵੀ ਆਪ ਜੀ ਨੇ ਸਾਂਝੀ ਕਰਨੀ, ਔਰ ਮੇਰਾ ਸਤਿਗੁਰੂ ਨਾਨਕ ਚੈਨਲ ਨੂੰ ਆਪ ਵੀ ਸਬਸਕ੍ਰਾਈਬ ਕਰ ਲੈਣਾ, ਅੱਗੇ ਵੀ ਕਰਵਾ ਦੇਣਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।